अकाल पुरख ने देखण को परपंच किया अनुसार अपनी मौज विच एक कायनात साजी है। अकाल पुरख ने देखण को परपंच किया अनुसार अपनी मौज विच एक कायनात साजी है। 84 लख जूना ते होर ब्यांत तत साज के इन्हां विच अदृष्ट सूखम स्वरूप विच आप ही गुप्त वरत रहा है। इस अलाही जोत उदाले होमे दे परम पलावे दा शौर चाड़न कारण ए अड अड हस्तियां बनिया हुई हैं जिन्हां नूं जीव कहा जांदा है। इन्हां जीवां दे जन्म बदन फुलन प्रतिपालना विकास ते लय होण लई अपने इलाही हुक्म द्वारा कुदरत बना दित्ती। ए कुदरत कोई बाहरली अडरी हस्ती नहीं चला रही। इस कुदरत विच हर एक शै जां जीव उसके अंतर नाल लिखे इलाही हुक्म द्वारा जीवन विच विचर रहा है। हुक्म रजाई चलना नानक लिखिया नाल, ये हुक्म किताबां विच नहीं लिखिया होया। हाँ जी, ये हुक्म किताबां विच नहीं लिखिया होया। ये तो हर जीव दे नाल उसकी साजना वेले तुरों ही अंदर आत्मे लिखिया आउंदा है। किताबां विच लिखे कानून तो मिट सकते हैं जां बदल सकते हैं, पर यह इलाही हुक्म जीव दे अंतर आत्मे नाल लिखिया होण करके अपुल अटल सदीवी एक सार वरत रहा है। इलाही हुक्म भिन्न भिन्न जूनां दे अड अड जीवां विच ओत पोत लिपट के गुप्त रूप विच वरत रहा है। जदों तक जीव इस इलाही हुक्म नूं बुझ के इस दी रजा विच चलदा है उदों ताईं जीव आत्मक जीवन रौं विच सहजे ही रुड़दा होया अपने हुक्मी अकाल पुरख वल खिचींदा जांदा है। हाँ जी, जदों तक जीव इस इलाही हुक्म नूं बुझ के इस दी रजा विच चलदा है उदों ताईं जीव आत्मक जीवन रौं विच सहजे ही रुड़दा होया अपने हुक्मी अकाल पुरख वल खिचींदा जांदा है। पर जद जीव अपनी होमे दे परम पलावे विच अपनी सियाणप ते चतराई घोटदा है अते इलाही जीवन रौं दी रवानगी विच बिघन पा दिंदा है तां उह इलाही हुक्म तो बेमुख हो के त्रैगुणी माइकी असूल जो मैं किया सो मैं पाया क्रिमिक ला दे अधीन जीवन भोगदा है। जीव अकाल पुरख दी जोत सरूपी प्रकाश दी चिणग जां जोत होण कारण इस दी साजना दे नाल ही इस दे पालन पोषण अते विकास दा संपूर्ण अते अपुल प्रबंध अकाल पुरख ने आपे अपने हुक्म द्वारा कर छड्या है। जीव दे शरीरक मानसिक अते आत्मिक विकास नूं किसी बाहरली शक्ति दे आसरे नहीं छड्या। बाहरली शक्ति दे कानून अधूरे ते गलत हो सकते हैं ते बदल सकते हैं, पर इलाही हुक्म संपूर्ण अपुल अटल तुरां तो एक सार वरदा आया है ते इस तरह सदीवी चलदा रहेगा। दुनियावी मां अपने बच्चे की सदा शुभ चिंतक है ते उसका पला लोचती है अते प्यार करती है। दुनियावी मां दे हिरदे विच अपनी अंश बच्चे लई ए अमिट प्यार ते शुभ कामनावां इलाही मां परमात्मा दा अपनी अंश जीवन लई ਬੇਅੰਤ ਆਤਮਿਕ ਪਿਆਰ ਅਤੇ ਸ਼ੁਭ ਭਾਵਨਾਵਾਂ ਦਾ ਹੀ ਅਕਸ ਜਾਂ ਪ੍ਰਤੀਕ ਹੈ। ਗੁਰਬਾਣੀ ਵਿੱਚ ਇਸ ਇਲਾਹੀ ਪਿਆਰ ਨੂੰ ਇਉਂ ਦਰਸਾਇਆ ਗਿਆ ਹੈ, ਜੀ ਜੰਤ ਸਭ ਪਾਛੇ ਕਰਿਆ ਪ੍ਰਥਮੇ ਰਿਜਕ ਸਮਾਹਾ। ਆਪਣੇ ਜੀ ਜੰਤ ਪ੍ਰਿਤ ਪਾਰੇ ਜਿਉਂ ਬਾਰਕ ਮਾਤਾ ਸਮਾਰੇ, ਆਪਣੇ ਜਨ ਕੋ ਸਾਹ ਸਾਹ ਸਮਾਰੇ ਨਾਨਕ ਓਏ ਪਰਮੇਸ਼ਰ ਕੇ ਪਿਆਰੇ। ਪ੍ਰਿਤ ਪਾਲੇ ਜੀਵਨ ਬਹੁ ਭਾਂਤ ਜੋ ਜੋ ਰਚਿਓ ਸੋ ਤਿਸੇ ਧਿਆਤ। ਸਰਬ ਜੀਆਂ ਪ੍ਰਤਪਾਲ ਦਾ ਮੇਰੀ ਜਿੰਦੜੀਏ ਜਿਉਂ ਬਾਲਕ ਪਿਤ ਮਾਤਾ ਰਾਮ। ਕੋਟ ਬ੍ਰਹਿਮੰਡ ਕੋ ਠਾਕਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ ਪ੍ਰਤਪਾਲੈ ਨਿਤ ਸਾਰ ਸੰਭਾਲੈ ਇੱਕ ਗੁਣੀ ਮੂਰਖ ਜਾਤਾ ਰੇ। ਸਾਰ ਸੰਭਾਲੈ ਨਿਤ ਪ੍ਰਤਪਾਲੈ ਪ੍ਰੇਮ ਸਹਿਤ ਗਲ ਲਾਵੈ। ਮੇਰਾ ਮਾਤ ਪਿਤਾ ਹਰ ਰਾਇਆ ਕਰ ਕਿਰਪਾ ਪ੍ਰਤਪਾਲਣ ਲਾਗਾ ਕਰੀ ਤੇਰਾ ਕਰਾਇਆ।
ਉਹ ਨਿਰਗੁਣਿਆ ਰੇ ਪਾਲ ਦਾ ਭਾਈ ਦੇ ਨਿਥਾਵੇ ਥਾਉ ਰਿਜਕ ਸੰਭਾਹੇ ਸਾਸ ਸਾਸ ਭਾਈ ਗੂੜਾ ਜਾ ਕਾ ਨਾਉ ਗਰਭ ਅਗਨ ਮੈਂ ਜਿਨੇ ਉਭਾਰਿਆ ਰਕਤ ਕਿਰਮ ਮੈਂ ਨਹੀਂ ਸੰਘਾਰਿਆ ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀ ਉਹ ਪ੍ਰਤਪਾਲਕ ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲਕ ਸਹਿਜੇ ਸਹਿਜ ਖਿਲਾਇਨ ਦਾ ਨਹੀਂ ਕਰਦਾ ਆਲਕ ਔਗਣ ਕੋ ਨਾ ਚਿਤਾਰਦਾ ਗੱਲ ਛੇਤੀ ਲਾਇਕ ਖੇਲ ਖਿਲਾਏ ਲਾ ਲੜਾਵੇ ਸਦਾ ਸਦਾ ਆਂਦਾਈ ਪ੍ਰਤਪਾਲੈ ਬਾਰਕੀ ਨਿਆਈ ਜੈਸੇ ਮਾਤ ਪਿਤਾ ਜਦਕਿ ਜੀਵਾਂ ਦੀ ਸਰੀਰਕ ਅਤੇ ਮਾਨਸਿਕ ਸੰਭਾਲ ਅਤੇ ਵਿਕਾਸ ਲਈ ਅਕਾਲ ਪੁਰਖ ਨੇ ਆਪਣੇ ਹੁਕਮ ਦੁਆਰਾ ਕੁਦਰਤ ਦੀ ਰਚਨਾ ਦੇ ਨਾਲ ਹੀ ਸੰਪੂਰਨ ਅਤੇ ਅਟਲ ਪ੍ਰਬੰਧ ਕਰ ਦਿੱਤਾ ਹੈ ਤਾਂ ਸਾਡੇ ਮਾਨਸਿਕ ਵਿਕਾਸ ਲਈ ਵੀ ਤੁਰਾਂ ਤੋਂ ਹੀ ਸੰਪੂਰਨ ਅਭੁੱਲ ਅਟਲ ਸਾਧਨ ਜਾਂ ਧਰਮ ਸਾਡੇ ਅੰਤਰ ਆਤਮੇ ਨਾਲ ਹੀ ਲਿਖ ਦਿੱਤੇ ਹਨ ਤਾਂ ਕਿ ਉਸਦੀ ਪਿਆਰੀ ਅੰਸ਼ ਰੂਪ ਜੀਵ ਨੂੰ ਆਤਮਿਕ ਜੀਵਨ ਦੀ ਸਹੀ ਅਗਵਾਈ ਲਈ ਕਿਸੇ ਬਾਹਰਲੇ ਦਿਮਾਗੀ ਗਿਆਨ ਦਾ ਆਸਰਾ ਨਾ ਲੈਣਾ ਪਵੇ ਕਿਉਂਕਿ ਬਾਹਰਮੁਖੀ ਦਿਮਾਗੀ ਗਿਆਨ ਹਉਮੈ ਦੇ ਭਰਮ ਭਲਾਵੇ ਵਿੱਚੋਂ ਉਪਜਦਾ ਹੈ ਇਸ ਲਈ ਬਾਹਰਲਾ ਦਿਮਾਗੀ ਗਿਆਨ ਬਹੁ ਰੰਗਾ ਬਦਲਵਾਂ ਅਧੂਰਾ ਅਤੇ ਗਲਤ ਹੋ ਸਕਦਾ ਹੈ ਜੀਵਨ ਦਾ ਸਭ ਤੋਂ ਉੱਚਾ ਸੁੱਚਾ ਵਿਸ਼ੇਸ਼ ਅਤੇ ਜ਼ਰੂਰੀ ਪੱਖ ਆਤਮਿਕ ਜੀਵਨ ਹੈ ਹਾਂਜੀ ਜੀਵਨ ਦਾ ਸਭ ਤੋਂ ਉੱਚਾ ਸੁੱਚਾ ਵਿਸ਼ੇਸ਼ ਅਤੇ ਜ਼ਰੂਰੀ ਪੱਖ ਆਤਮਿਕ ਜੀਵਨ ਹੈ ਜਦਕਿ ਅਕਾਲ ਪੁਰਖ ਨੇ ਆਪਣੀ ਅੰਸ਼ ਰੂਪੀ ਜੀਵਾਂ ਦੇ ਸਰੀਰਕ ਅਤੇ ਮਾਨਸਿਕ ਜੀਵਨ ਦਾ ਪ੍ਰਬੰਧ ਕਿਸੇ ਬਾਹਰਲੀ ਸ਼ਕਤੀ 'ਤੇ ਨਹੀਂ ਛੱਡਿਆ ਤਾਂ ਜੀਵ ਦੇ ਜ਼ਰੂਰੀ ਆਤਮਿਕ ਪੱਖ ਦੇ ਵਿਕਾਸ ਦਾ ਪ੍ਰਬੰਧ ਕਿਸੇ ਬਾਹਰਮੁਖੀ ਸੀਮਤ ਭਰਮ ਭਲਾਵੇ ਵਾਲੇ ਦਿਮਾਗੀ ਗਿਆਨ ਜਾਂ ਧਰਮ 'ਤੇ ਕਿਵੇਂ ਛੱਡਿਆ ਜਾ ਸਕਦਾ ਹੈ ਦੂਜੇ ਸ਼ਬਦਾਂ ਵਿੱਚ ਜੀਵ ਦੇ ਆਤਮਿਕ ਜੀਵਨ ਦੇ ਵਿਕਾਸ ਲਈ ਵੀ ਅੰਤਰ ਆਤਮੇ ਹੀ ਅਨੁਭਵੀ ਤੱਤ ਗਿਆਨ ਗੁੱਝੇ ਰੂਪ ਵਿੱਚ ਬਖਸ਼ ਦਿੱਤਾ ਹੈ ਜਿਸ ਨੂੰ ਅਸੀਂ ਅਗਿਆਨਤਾ ਵਿੱਚ ਬੌਧਕ ਗਿਆਨ ਨਾਲ ਬਾਹਰੋਂ ਲੱਭਦੇ ਫਿਰਦੇ ਹਾਂ ਸਭ ਕੁਛ ਕਰ ਮੈਂ ਬਾਹਰ ਨਾਹੀਂ ਬਾਹਰ ਟੋਲੈ ਸੋ ਭਰਮ ਭਲਾਹੀ ਸਮੁੰਦ ਬਿਰੋਲ ਸਰੀਰ ਹਮ ਦੇਖਿਆ ਇੱਕ ਵਸਤ ਅਨੂਪ ਦਿਖਾਈ ਗੁਰ ਗੋਬਿੰਦ ਗੋਬਿੰਦ ਗੁਰੂ ਹੈ ਨਾਨਕ ਭੇਦ ਨਾ ਭਾਈ ਇਹ ਆਤਮ ਪ੍ਰਕਾਸ਼ਮਈ ਤੱਤ ਗਿਆਨ ਜਾਂ ਆਤਮਿਕ ਧਰਮ ਦਾ ਪ੍ਰਕਾਸ਼ ਤੁਰ ਅੰਦਰ ਬਿਰਤੀਆਂ ਨੂੰ ਸ਼ਬਦ ਸੁਰਤ ਵਿੱਚ ਲਾ ਕੇ ਅਟੁੱਟ ਸਿਮਰਨ ਦੁਆਰਾ ਹੀ ਅਨੁਭਵ ਕੀਤਾ ਬੁੱਝਿਆ ਸੀਝਿਆ ਪਹਿਚਾਣਿਆ ਪ੍ਰਗਟਾਇਆ ਜਾ ਸਕਦਾ ਹੈ